ਸਤਿ ਸ਼੍ਰੀ ਅਕਾਲ। ਵਰਲਡ ਨਿਊਜ਼ ਬੁਲਟਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਪੋਪ ਫ੍ਰਾਂਸਿਸ ਨੇ ਮੰਗੋਲੀਅਨ ਰਾਸ਼ਟਰਪਤੀ ਦੇ ਨਾਲ ਕੀਤੀ ਮੁਲਾਕਾਤ। ਮੰਗੋਲੀਆ ਦੀ ਧਾਰਮਿਕ ਆਜ਼ਾਦੀ ਦੀ ਪਰੰਪਰਾ ਦੀ ਕੀਤੀ ਪ੍ਰਸ਼ੰਸਾ। ਚੀਨ ਅਤੇ ਹਾਂਗਕਾਂਗ ਦੇ ਵਿੱਚ ਸੌਲਾ ਤੂਫਾਨ ਤੋਂ ਪਹਿਲਾਂ ਦਹਿਸ਼ਤ ਦੇ ਵਿੱਚ ਹਨ ਲੋਕ। ਕਈ ਫਲਾਈਟਸ ਕੀਤੀਆਂ ਰੱਦ। ਰੈੱਡ ਅਲਰਟ ਜਾਰੀ। ਸਿੰਗਾਪੁਰ ਦੇ ਵਿੱਚ ਭਾਰਤੀ ਮੂਲ ਦੇ ਥਰਮਨ ਨੇ ਜਿੱਤੀ ਰਾਸ਼ਟਰਪਤੀ ਚੋਣ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦਿੱਤੀ ਵਧਾਈ। ਤੇ ਹੁਣ ਖਬਰਾਂ ਜਾਣਦੇ ਹਾਂ ਵਿਸਥਾਰ ਦੇ ਨਾਲ। ਪੋਪ ਫ੍ਰਾਂਸਿਸ ਨੇ ਸ਼ਨੀਵਾਰ ਨੂੰ ਮੰਗੋਲੀਆ ਦੀ ਧਾਰਮਿਕ ਆਜ਼ਾਦੀ ਦੀ ਪਰੰਪਰਾ ਦੀ ਸ਼ਲਾਘਾ ਕੀਤੀ ਹੈ। ਉਨ੍ਹਾਂ ਸ਼ਾਂਤੀ ਦੀ ਅਪੀਲ ਅਤੇ ਭ੍ਰਿਸ਼ਟਾਚਾਰ ਦੇ ਘਾਤਕ ਖਤਰੇ ਨੂੰ ਖਤਮ ਕਰਨ ਦੀ ਅਪੀਲ ਦੇ ਨਾਲ ਏਸ਼ੀਆਈ ਦੇਸ਼ ਦੀ ਆਪਣੀ ਪਹਿਲੀ ਯਾਤਰਾ ਦੀ ਸ਼ੁਰੂਆਤ ਕੀਤੀ। ਚੀਨ ਅਤੇ ਰੂਸ ਦੇ ਵਿਚਕਾਰ ਪੈਂਦੇ ਇਸ ਏਸ਼ੀਆਈ ਦੇਸ਼ ਦੀ ਆਪਣੀ ਪਹਿਲੀ ਪੋਪ ਫੇਰੀ ਉੱਤੇ 86 ਸਾਲਾ ਫ੍ਰਾਂਸਿਸ ਦਾ ਇੱਕ ਅਧਿਕਾਰਤ ਰਿਸੈਪਸ਼ਨ ਦੇ ਵਿੱਚ ਸਵਾਗਤ ਕੀਤਾ ਗਿਆ, ਜਿਸ ਦੇ ਵਿੱਚ ਮੰਗੋਲੀਆਈ ਘੋੜ ਸਵਾਰਾਂ ਦੀ ਇੱਕ ਟੁਕੜੀ ਧਾਤੂ ਸ਼ਸਤਰ ਦੇ ਵਿੱਚ ਸਟੇਟ ਪੈਲੇਸ ਦੇ ਸਾਹਮਣੇ ਪਰੇਡ ਕਰ ਰਹੀ ਸੀ। ਪੋਪ ਫ੍ਰਾਂਸਿਸ ਨੇ ਮੰਗੋਲੀਆ ਦੀ ਧਾਰਮਿਕ ਸਹਿਣਸ਼ੀਲਤਾ ਅਤੇ ਪਰਮਾਣੂ ਮੁਕਤ ਨੀਤੀ ਲਈ ਵੀ ਪ੍ਰਸ਼ੰਸਾ ਕੀਤੀ, ਪਰ ਨਾਲ ਹੀ ਚੇਤਾਵਨੀ ਵੀ ਦਿੱਤੀ ਹੈ ਕਿ ਭ੍ਰਿਸ਼ਟਾਚਾਰ ਇੱਕ ਉਪਯੋਗੀ ਅਤੇ ਬੇਈਮਾਨ ਮਾਨਸਿਕਤਾ ਦਾ ਫਲ ਹੈ, ਜਿਸ ਨੇ ਬਹੁਤ ਸਾਰੇ ਦੇਸ਼ਾਂ ਨੂੰ ਗਰੀਬ ਬਣਾ ਦਿੱਤਾ ਹੈ। ਸੋ ਇਸ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਹਾਂਗਕਾਂਗ ਦੇ ਵਿੱਚ ਤੂਫਾਨ ਸੌਲਾ ਤੇਜ਼ੀ ਨਾਲ ਅੱਗੇ ਵਧ ਰਿਹਾ ਹੈ ਅਤੇ ਇਸ ਦੇ ਸ਼ਹਿਰ ਨੂੰ ਤਬਾਹ ਕਰਨ ਦਾ ਖਦਸ਼ਾ ਵੀ ਹੈ। ਇਸ ਲਈ ਸੁਰੱਖਿਆ ਦੇ ਮੱਦੇਨਜ਼ਰ ਕਲਾਸਾਂ ਅਤੇ ਉਡਾਣਾਂ ਨੂੰ ਰੱਦ ਕਰ ਦਿੱਤਾ ਗਿਆ। ਇੱਥੇ ਹਵਾਵਾਂ 240 ਕਿਲੋਮੀਟਰ ਪ੍ਰਤੀ ਘੰਟੇ ਤੋਂ ਘੱਟ ਕੇ 220 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਨਾਲ ਚੱਲ ਰਹੀਆਂ ਨੇ। ਹਾਲਾਂਕਿ ਖਤਰਾ ਅਜੇ ਵੀ ਸ਼੍ਰੇਣੀ 4 ਦੇ ਤੂਫਾਨ ਦੇ ਬਰਾਬਰ ਬਣਿਆ ਹੋਇਆ ਹੈ। ਤੂਫਾਨ ਨੇ ਪਹਿਲਾਂ ਉੱਤਰ ਪੂਰਬੀ ਫਿਲੀਪੀਨਜ਼ ਦੇ ਕੁਝ ਹਿੱਸਿਆਂ ਨੂੰ ਪ੍ਰਭਾਵਿਤ ਕੀਤਾ ਸੀ। ਹਾਂਗਕਾਂਗ ਆਬਜ਼ਰਵੇਟਰੀ ਨੇ ਬੀਤੇ ਦਿਨੀ ਇੱਕ T8 ਤੂਫਾਨ ਚੇਤਾਵਨੀ ਸੰਕੇਤ ਜਾਰੀ ਕੀਤਾ। ਮੀਡੀਆ ਆਊਟਲੈਟ ਦੀ ਰਿਪੋਰਟ ਦੇ ਅਨੁਸਾਰ ਇਹ ਸੰਕੇਤ ਚੀਨ ਦੁਆਰਾ ਤੂਫਾਨ ਦੇ ਰੈੱਡ ਅਲਰਟ ਜਾਰੀ ਕਰਨ ਤੋਂ ਬਾਅਦ ਆਇਆ। ਪਾਕਿਸਤਾਨ ਦੇ ਵਿੱਚ ਵਧੇ ਹੋਏ ਬਿਜਲੀ ਬਿੱਲਾਂ ਨੂੰ ਲੈ ਕੇ ਅੱਜ ਦੇਸ਼ ਵਿਆਪੀ ਚੱਕਾ ਜਾਮ ਕਰਨ ਦਾ ਸੱਦਾ ਦਿੱਤਾ ਗਿਆ। ਅੱਜ ਪੂਰੇ ਪਾਕਿਸਤਾਨ ਦੇ ਅੰਦਰ ਹੜਤਾਲ ਕਾਰਨ ਸਾਰੇ ਕੰਮਕਾਜ ਠੱਪ ਰਹਿਣਗੇ। ਪਰ ਦੂਜੇ ਪਾਸੇ ਪਾਕਿਸਤਾਨ ਦੇ ਕਾਰਜਵਾਹਕ ਪ੍ਰਧਾਨ ਮੰਤਰੀ ਅਨਵਾਰੁਲ ਹਕ ਕੱਕੜ ਦਾ ਕਹਿਣਾ ਹੈ ਕਿ ਇਸ ਮਸਲੇ ਨੂੰ ਵਿਰੋਧੀ ਪਾਰਟੀਆਂ ਵੱਲੋਂ ਜ਼ਿਆਦਾ ਹੀ ਹਵਾ ਦਿੱਤੀ ਜਾ ਰਹੀ ਹੈ। ਅਸਲ ਦੇ ਵਿੱਚ ਇਹ ਕੋਈ ਜ਼ਿਆਦਾ ਵੱਡਾ ਮਸਲਾ ਨਹੀਂ ਹੈ। ਉਹਨਾਂ ਜ਼ੋਰ ਦਿੰਦੇ ਹੋਏ ਕਿਹਾ ਹੈ ਕਿ ਕੁਝ ਰਾਜਨੀਤਿਕ ਪਾਰਟੀਆਂ ਵੱਲੋਂ ਇਸ ਮਸਲੇ ਨੂੰ ਆਪਣੇ ਚੋਣ ਹਥਿਆਰ ਵਜੋਂ ਵਰਤਿਆ ਜਾ ਰਿਹਾ ਹੈ। ये एहसास ज़रूर मुझे खाया जा रहा है कि ये जो 8, 9, 10, 12, 14 दिन जितने भी हमें गुजरे, इसमें इदराक के एक अमल से मैं ख़ुद भी गुज़र रहा हूँ। तो क्या इस अमल से बहैसियत फ़र्द और बहैसियत निगरान वज़ीर-ए-आज़म जो चीज़ें मेरे सामने आ रही हैं, क्या माशरे के जो दूसरे प्लेयर्स हैं, एक्टर्स हैं, वो भी इस थॉट प्रोसेस से गुज़रते हैं, वो भी इस कॉग्निटिव एक्टिविटी से गुज़रते हैं, या हम एक मखसूस सियासी, माशी, जर्नलिस्टिक कल्चर का शिकार हो चुके हैं और उस कल्चर के अंदर रहते हुए ही हमारी सारी जो टर्म्स ऑफ रेफरेंस है गुफ्तगू की, वो उसी के हवाले से हैं। इसमें से मैं चंद गुजारिशात आप लोगों के सामने रखना चाहूँगा कि इकनॉमिक फ्रंट पे दो चीज़ें हैं हमें जिनका सामना है और मुश्किल सूरत हाल है। इलेक्ट्रिसिटी के बिल जो है, ऐसा नहीं है कि यहाँ पे चंद जालिम हुक्मरान आ गए हैं और वो एक गरीब तबके का खून चूसने के लिए तैयारी में हैं और वो करके छोड़ेंगे। रिकवरीज़ के हवाले से जिसको लाइन लॉसेस कहते हैं, थेफ्ट कहते हैं, दोबारा मैं मतलब आई एम सेइंग इट विद पेन, मुझे आई एम नॉट ग्लॉटिंग ओवर, मुझे कोई खुशी नहीं महसूस हो रही है कि मैं इस गुफ्तगू को वो रंग दे रहा हूँ, लेकिन उसमें एक पूरा कार्टेल का निज़ाम इन्वॉल्व है और उस कार्टेल के निज़ाम में बदकिस्मती से बसा औकात हमारे जो
امپلائیز ہیں, چاہے وہ ڈفرینٹ ڈسکوز میں کام کرتے ہیں یا مختلف اس پروسیس کے ریکوری کے ساتھ جڑے ہوئے ہیں. ایک طرف ایک شہر میں بلوں کو جلایا جا رہا ہے, احتجاج کیا جا رہا ہے, اسی شہر میں 200 میگا واٹ, 400 میگا واٹ, 500 میگا واٹ شہر اور شہروں کا میں ایک کلسٹر کے طور پہ کہہ رہا ہوں, اتنی کی چوری ہو رہی ہے. دیکھیں, ایک تو میں آپ کو یہ ایشور کرا دوں کہ ایسا نہیں ہے کہ یہ بہت زیادہ سیریس لا اینڈ آرڈر کا مسئلہ ہے. یہ مسئلہ ضرور ہے, یہ مسئلہ ضرور ہے, اور اس مسئلے کو ضرور میگنیفائی بھی کیا جا رہا ہے. ہم یہ بھی سمجھتے ہیں کہ تمام پولیٹیکل پارٹیز اس وقت الیکشن موڈ میں ہیں. انہوں نے لوگوں سے ہوئے بیمار جس کے سبب اسی عطار کے لونڈے سے دوا لیتے ہیں. جن لوگوں کی کنٹریبیوشنز ہیں, تمام لوگوں کی, وہ تمام لوگوں نے ہی اس کو ایشو بنا کر ایک سوشل کاز کے طور پر لے کے چلنے کی کوشش کریں. ہم اس کو انڈرسٹینڈ کرتے ہیں. اگر میں نے الیکشن لڑنا ہوتا تو شاید میں بھی یہی کر رہا ہوتا. ہیونگ سیڈ دس, ہمارا جو کرنٹ یہ جو 2 ماہ کا بل بڑھا ہے, اس کو ہم نے بہت کلوزلی مانیٹر بھی کیا ہے, اس کی کیلکولیشن بھی کی ہے, اور اس ایشو کو ریزالو کرنے کے لیے اگر سب سے زیادہ ہم نے کسی بات پہ میٹنگز کی ہیں اور ہم اکٹھے ہوئے ہیں, وہ یہی نقطہ تھا. ਮੋਰੋਕੋ ਦੇ ਮੀਡੀਆ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਮੋਰੋਕੋ ਦੇ ਵਿੱਚ ਜੈਟ ਸਕਾਈਂਗ ਕਰਨ ਵਾਲੇ 2 ਸੈਲਾਨੀਆਂ ਨੂੰ ਅਲਜੀਰੀਆ ਦੇ ਤੱਟ ਰੱਖਿਅਕਾਂ ਦੇ ਵੱਲੋਂ ਗੋਲੀ ਮਾਰ ਦਿੱਤੀ ਗਈ ਹੈ, ਜਦੋਂ ਉਹ ਸੈਲਾਨੀ ਭੂ-ਮੱਧ ਸਾਗਰ ਦੇਸ਼ਾਂ ਦੇ ਵਿਚਕਾਰ ਸਮੁੰਦਰੀ ਸਰਹੱਦ ਵਿੱਚ ਭਟਕ ਗਏ ਸਨ. ਨਿਊਜ਼ ਵੈਬਸਾਈਟ ਨੇ ਇੱਕ ਗਵਾਹ ਦਾ ਹਵਾਲਾ ਦਿੰਦੇ ਹੋਏ ਕਿਹਾ ਹੈ ਕਿ ਬਿਲਾਲ ਕਿਸੀ ਅਤੇ ਅਬਦੇਲਾਲੀ ਮਰਚੌਰ ਦੋਵੇਂ ਫਰਾਂਸੀਸੀ ਮੋਰੋਕੋ ਦੇ ਦੋਹਰੇ ਨਾਗਰਿਕ ਸਨ. ਮੋਰੋਕੋ ਦੇ ਉੱਤਰ ਪੂਰਬੀ ਸਿਰੇ ਉੱਤੇ ਸੈਦੀਆਂ ਦੇ ਵਿੱਚ ਰਿਜ਼ੋਰਟ ਤੋਂ ਗਲਤ ਮੋੜ ਲੈਣ ਤੋਂ ਬਾਅਦ ਉਹ ਰਸਤਾ ਭਟਕ ਗਏ ਸਨ. ਰਿਪੋਰਟਾਂ ਮੁਤਾਬਕ ਤੀਜੇ ਵਿਅਕਤੀ ਨੂੰ ਅਲਜੀਰੀਆ ਦੇ ਤੱਟ ਰੱਖਿਅਕਾਂ ਦੁਆਰਾ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਬੁੱਧਵਾਰ ਨੂੰ ਸਰਕਾਰੀ ਵਕੀਲਾਂ ਨੂੰ ਪੇਸ਼ ਕੀਤਾ ਗਿਆ. ਫਲਸਤੀਨੀ ਸਿਹਤ ਮੰਤਰਾਲੇ ਨੇ ਜਾਣਕਾਰੀ ਦਿੱਤੀ ਹੈ ਕਿ ਇਜ਼ਰਾਈਲੀ ਬਲਾਂ ਨੇ ਸ਼ੁੱਕਰਵਾਰ ਨੂੰ ਵੈਸਟ ਬੈਂਕ ਦੇ ਵਿੱਚ ਇੱਕ ਫਲਸਤੀਨੀ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਹੈ. ਮੰਤਰਾਲੇ ਨੇ ਕਿਹਾ ਹੈ ਕਿ 36 ਸਾਲਾ ਅਬਦੁਲ ਰਹੀਮ ਫੈਜ਼ ਨੂੰ ਅਲ ਅਕਾਬਾ ਦੇ ਉੱਤਰ ਪੱਛਮੀ ਕੰਢੇ ਦੇ ਪਿੰਡ ਦੇ ਵਿੱਚ ਇਜ਼ਰਾਈਲੀ ਕਬਜ਼ਾਧਾਰੀਆਂ ਨੇ ਸਿਰ ਦੇ ਵਿੱਚ ਗੋਲੀ ਮਾਰੀ ਹੈ. ਇਜ਼ਰਾਈਲੀ ਫੌਜ ਨੇ AFP ਦੁਆਰਾ ਸੰਪਰਕ ਕਰਨ ਉੱਤੇ ਤਾਜ਼ਾ ਛਾਪਿਆਂ ਬਾਰੇ ਤੁਰੰਤ ਕੋਈ ਟਿੱਪਣੀ ਨਹੀਂ ਕੀਤੀ. ਸੰਯੁਕਤ ਰਾਸ਼ਟਰ ਦੀ ਮਾਨਵਤਾਵਾਦੀ ਏਜੰਸੀ ਦੇ ਅਨੁਸਾਰ ਇਸ ਸਾਲ ਵੈਸਟ ਬੈਂਕ ਅਤੇ ਇਜ਼ਰਾਈਲ ਦੇ ਵਿੱਚ ਇਜ਼ਰਾਈਲੀ ਬਲਾਂ ਦੁਆਰਾ ਮਾਰੇ ਗਏ ਫਲਸਤੀਨੀਆਂ ਦੀ ਗਿਣਤੀ 2005 ਤੋਂ ਬਾਅਦ ਸਭ ਤੋਂ ਵੱਧ ਹੈ. ਦੋਵਾਂ ਪਾਸਿਆਂ ਦੇ ਅਧਿਕਾਰਤ ਸਰੋਤਾਂ ਦੇ ਆਧਾਰ ਉੱਤੇ AFP ਦੀ ਰਿਪੋਰਟ ਦੇ ਅਨੁਸਾਰ ਇਸ ਸਾਲ ਹੁਣ ਤੱਕ ਇਜ਼ਰਾਈਲੀ ਫਲਸਤੀਨ ਸੰਘਰਸ਼ ਦੇ ਨਾਲ ਜੁੜੀ ਹਿੰਸਾ ਵਿੱਚ ਘੱਟੋ-ਘੱਟ 225 ਫਲਸਤੀਨੀ, 32 ਇਜ਼ਰਾਈਲੀ, 1 ਯੂਕਰੇਨੀ ਅਤੇ 1 ਇਟਾਲੀਅਨ ਮਾਰੇ ਗਏ ਹਨ. PTI ਦੇ ਚੇਅਰਮੈਨ ਅਤੇ ਬਰਖਾਸਤ ਪ੍ਰਧਾਨ ਮੰਤਰੀ ਇਮਰਾਨ ਖਾਨ ਨੇ ਆਪਣੀ ਕਾਨੂੰਨੀ ਟੀਮ ਨੂੰ ਦੱਸਿਆ ਹੈ ਕਿ ਉਹਨਾਂ ਨੇ ਅਟਕ ਜ਼ਿਲ੍ਹਾ ਜੇਲ੍ਹ ਦੇ ਮਾਹੌਲ ਦੇ ਅਨੁਸਾਰ ਆਪਣੇ ਆਪ ਨੂੰ ਢਾਲ ਲਿਆ ਹੈ. ਪਤਾ ਲੱਗਿਆ ਹੈ ਕਿ ਇਮਰਾਨ ਖਾਨ ਨੇ ਸਲਮਾਨ ਸਫਦਰ ਦੀ ਅਗਵਾਈ ਵਾਲੀ ਆਪਣੀ ਕਾਨੂੰਨੀ ਟੀਮ ਦੇ ਨਾਲ ਗੱਲਬਾਤ ਦੌਰਾਨ ਕੁਝ ਦਿਲਚਸਪ ਖੁਲਾਸੇ ਕੀਤੇ ਨੇ. ਸਾਬਕਾ ਪ੍ਰਧਾਨ ਮੰਤਰੀ ਤੋਸ਼ਾਖਾਨਾ ਕੇਸ ਦੇ ਵਿੱਚ ਆਪਣੀ ਸਜ਼ਾ ਮੁਅੱਤਲ ਕੀਤੇ ਜਾਣ ਤੋਂ ਬਾਅਦ ਆਪਣੇ ਰੁਤਬੇ ਦੇ ਵਿੱਚ ਆਈ ਤਬਦੀਲੀ ਤੋਂ ਖੁਸ਼ ਹਨ ਅਤੇ ਹੁਣ ਉਹਨਾਂ ਨੂੰ ਕੁਝ ਵਾਧੂ ਸਹੂਲਤਾਂ ਵੀ ਦਿੱਤੀਆਂ ਗਈਆਂ ਨੇ. बिस्मिल्लाहिर्रहमानिर्रहीम, बहुत शुक्रिया सलमान साहब ने आपको लीगल और बाकी जो दीगर सूरत हाल थी उसके ऊपर आप सबको अपडेट किया है. मैं सिर्फ आपको जो खान साहब के ख़ास मैसेजेस हैं वो आप तक पहुंचाऊंगा. जो सबसे बुनियादी चीज़ है वो खान साहब ने ये कहा है कि मैं हकीकी आज़ादी के लिए आज भी खड़ा हूँ और उस आज़ादी के लिए मैं किसी भी कुर्बानी से दरेग नहीं करूँगा. उन्होंने ये कहा है कि पाकिस्तान पूरा एक जेल की मानद है और बाहर की जेल से रहने से बेहतर है कि मैं इस अंदर की जेल के अंदर रह लूँ. और उन्होंने ये भी कहा कि ये छोटा सेल ज़रूर है लेकिन मैं अब इसके अंदर एडजस्ट कर चुका हूँ. मैं किसी भी वक्त तक इसके अंदर रहने को तैयार हूँ, लेकिन मैं अपनी जो आज़ादी है, जो मेरे ख्यालात हैं और जो मेरी आइडियोलॉजी है और जो पाकिस्तान के 25 करोड़ अवाम की जो हकीकी आज़ादी है उसके लिए मैं हमेशा ये जंग जारी रखूँगा. इसके अलावा जो डेवलपमेंट्स आज हुई हैं, क्योंकि अब वो पहले की तरह एक
मुजरिम की तरह नहीं है, अब उनको एक मुल्ज़म और अंडर ट्रायल प्रिजनर्स की तरह ट्रीट किया जा रहा है और वो फैसिलिटीज़ उनको मिली हैं। सबसे ज़्यादा इमरान खान आज इस बात पर खुश नज़र आए कि उन्हें आज से पेन और कागज़ की जो फैसिलिटी है वो दी गई है और वो आज हासिल हो गई है उनको। उनकी तरफ से ये काफ़ी दिनों से ये डिमांड थी कि मुझे पेन और कागज़ दिया जाए ताकि जो बुक्स और चीज़ें मैं पढ़ रहा हूँ उसके ऊपर मैं नोट्स ले सकूँ। और आज जो है उनको पहली दफ़ा ये कागज़ और कलम जो है वो प्रोवाइड किया जाएगा। इसके अलावा खान साहब ने जो हमें पैगामात दिए हैं वो तफसील में आपको सलमान सफदर साहब ने बता दिए हैं, लेकिन सबसे अहम जो चीज़ है वो ये है कि खान साहब के जो हौसले हैं वो चट्टान की तरह मजबूत हैं और पहाड़ों की तरह बुलंद हैं। आप सब से यही गुजारिश उन्होंने की है कि आप सब उनके पैगाम को हर जगह पहुंचाएं। ਸਿੰਗਾਪੁਰ ਨੂੰ ਇੱਕ ਵਾਰ ਫਿਰ ਭਾਰਤੀ ਮੂਲ ਦਾ ਰਾਸ਼ਟਰਪਤੀ ਮਿਲਿਆ ਹੈ। ਭਾਰਤੀ ਮੂਲ ਦੇ ਸਾਬਕਾ ਮੰਤਰੀ ਥਰਮਨ ਨੇ ਸਿੰਗਾਪੁਰ ਦੇ ਰਾਸ਼ਟਰਪਤੀ ਦੀ ਚੋਣ ਜਿੱਤ ਲਈ ਹੈ। ਥਰਮਨ ਸਿੰਗਾਪੁਰ ਦੇ 9ਵੇਂ ਰਾਸ਼ਟਰਪਤੀ ਬਣਨਗੇ। ਉਹਨਾਂ 70.4% ਵੋਟਾਂ ਦੇ ਨਾਲ ਵੱਡੀ ਜਿੱਤ ਦਰਜ ਕੀਤੀ। ਥਰਮਨ ਨੂੰ ਸਿੰਗਾਪੁਰ ਦਾ ਰਾਸ਼ਟਰਪਤੀ ਚੁਣੇ ਜਾਣ ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵਧਾਈ ਦਿੱਤੀ ਹੈ। ਉਹਨਾਂ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਲਿਖਿਆ ਹੈ ਕਿ ਮੈਂ ਭਾਰਤ ਸਿੰਗਾਪੁਰ ਰਣਨੀਤਿਕ ਭਾਈਵਾਲੀ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਤੁਹਾਡੇ ਨਾਲ ਮਿਲ ਕੇ ਕੰਮ ਕਰਨ ਲਈ ਉਤਸੁਕ ਹਾਂ। Hadn't expected such remarkable unity, and I think it's a real positive for Singapore. In fact, walking around today, several hawker centres, although people were congratulating me, I was actually congratulating them for just that sense of unity that Singaporeans want. It would otherwise not have been possible for me to have had that margin. And I do believe very strongly that it is an expression of hope, an expression of the desire for an optimistic future, and an expression of wanting to work together, including in new ways, in society, with government, civil society, just wanting to work together in new ways to develop a culture of respect, to help Singapore stand tall in the world, even as a small country, and of course to make sure that we have sound financial governance. So I think Singaporeans have been very sensible in the way they voted, and I think we all have to congratulate ourselves. It's really not congratulating me, but congratulating ourselves. I will have to review them and also go with the advice of Cabinet as to what's in Singapore's interest. Some of them are clearly in Singapore's interests. Some are midstream and it's good to carry on. So that's something to be evaluated. But I've, from the very start, stated that it's a plus for Singapore that I come with some international standing and networks around the world, which we should try to use. I haven't honestly had a lot of time to think about my plans in the next 2 weeks. I've been focused very much on trying my very best in this election campaign and building on, of course, everything I've been doing before that. So I haven't thought very hard about my day-to-day schedule for the next 2 weeks, but I'm certainly looking forward to it. Looking forward first to attending the ceremony to mark President Halima's end of term on the 13th, and then on the 14th, of course, when I'm sworn in. It's been a very smooth process, and I think there'll be a lot of lessons coming out of yesterday's vote. I spoke about some of them yesterday, including the fact that this is another milestone in the way we are evolving in how we look at race. Always a factor, but not the only factor. I think it's also interesting that Singaporeans, whom I believe, want a non-partisan president. And that's in fact something which I have been advocating all along. ਸੰਯੁਕਤ ਰਾਸ਼ਟਰ ਦੇ ਸਕੱਤਰ ਜਨਰਲ ਐਂਟੋਨੀਓ ਗੁਤਾਰੇਸ ਅਗਲੇ ਹਫ਼ਤੇ G20 ਸੰਮੇਲਨ ਦੇ ਲਈ ਭਾਰਤ ਦਾ ਦੌਰਾ ਕਰਨਗੇ। ਸਭ ਤੋਂ ਵੱਡੀਆਂ ਅਰਥ ਵਿਵਸਥਾਵਾਂ ਦੇ ਸਮੂਹ ਲਈ ਉਹਨਾਂ ਦਾ ਸੰਦੇਸ਼ ਗਲੋਬਲ ਵਿੱਤੀ ਸੰਸਥਾਵਾਂ ਦੇ ਵਿੱਚ ਸੁਧਾਰ ਕਰਨ ਅਤੇ ਜਲਵਾਯੂ ਤਬਦੀਲੀ ਦੇ ਨਾਲ ਨਜਿੱਠਣ ਲਈ ਕਾਰਵਾਈ ਲਈ ਇੱਕ ਮਜ਼ਬੂਤ ਸੱਦਾ ਹੋਵੇਗਾ।
ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਗੁਤਰੇਸ ਨੇ ਕਿਹਾ ਹੈ ਕਿ ਦੁਨੀਆ ਦੀਆਂ ਸਭ ਤੋਂ ਵੱਡੀਆਂ ਅਰਥ ਵਿਵਸਥਾਵਾਂ ਦੇ ਸਮੂਹ G20 ਨੂੰ ਉਹਨਾਂ ਦਾ ਸੰਦੇਸ਼ ਇਹ ਹੈ ਕਿ ਜਲਵਾਯੂ ਤਬਦੀਲੀ ਦੀ ਸਮੱਸਿਆ ਦੇ ਨਾਲ ਨਜਿੱਠਣ ਲਈ ਦੁਨੀਆ ਉਹਨਾਂ ਵੱਲ ਵੇਖ ਰਹੀ ਹੈ। As preparations intensify for the high-level week of the General Assembly, I will be traveling to the Africa Climate Summit in Kenya, to ASEAN UN Summit in Indonesia, the G20 Summit in India, and the summit of the G77 and China in Cuba. This multiplicity of summits reflects the growing multipolarity of our world. Power is more diffuse. Different countries exert influence in different spheres. The Africa Climate Summit will focus on climate action in a region that is paying a high price for an emergency it did nothing to create. The UN ASEAN Summit will be an opportunity to further our cooperation in a dynamic and ever-changing part of the world. The G20 gathers the world's largest economies, and the G77 is the voice of the Global South, the largest group of countries on the international stage. From Jakarta, I will go on to Delhi for the G20 Summit. My message to the world's biggest economies, that are the biggest emitters, is that as climate chaos gathers pace, the world is looking to them. They need to step up, accelerating their reduction of emissions. They account for 80% of them, and supporting countries that are already paying the price for decades of heating caused by fossil fuels. G20 countries also need to look seriously into reform of global financial institutions, rules and frameworks, to adapt them to today's realities and more effectively enable developing countries to access the resources they need to invest in the Sustainable Development Goals. We must overcome the inequalities and divisions that blight our world today, including here at the United Nations. Unless we act now, the Sustainable Development Goals could become an epitaph for a world that might have been. This issue is vitally important to the G77 and China. At their summit in Cuba, I will focus on getting the 2030 agenda back on track, using science and technology for good, and ensuring that the multilateralism delivers for all countries. ਭਾਰਤੀ ਪੁਲਾੜ ਖੋਜ ਸੰਗਠਨ ਇਸਰੋ ਨੇ ਆਪਣਾ ਪਹਿਲਾ ਸੂਰਜ ਮਿਸ਼ਨ ਆਦਿਤਿਆ L1 ਦੀ ਸਫਲਤਾਪੂਰਵਕ ਲਾਂਚਿੰਗ ਕਰ ਦਿੱਤੀ ਹੈ। ਇਸ ਮਿਸ਼ਨ ਨੂੰ ਅੱਜ ਯਾਨੀ ਕਿ 2 ਸਤੰਬਰ ਨੂੰ ਦੁਪਹਿਰ ਠੀਕ 11:50 ਉੱਤੇ ਆਂਧਰਾ ਪ੍ਰਦੇਸ਼ ਦੇ ਸ਼੍ਰੀ ਹਰੀਕੋਟਾ ਪੁਲਾੜ ਕੇਂਦਰ ਤੋਂ ਲਾਂਚ ਕੀਤਾ ਗਿਆ। ਇਸ ਰਾਹੀਂ ਇਸਰੋ ਸੂਰਜ ਦਾ ਅਧਿਐਨ ਕਰੇਗਾ। ਇਹ ਮਿਸ਼ਨ ਸੂਰਜ ਉੱਤੇ ਹੋ ਰਹੀਆਂ ਵੱਖ-ਵੱਖ ਘਟਨਾਵਾਂ ਨੂੰ ਸਮਝੇਗਾ ਅਤੇ ਇਹ ਆਪਣੇ ਆਪ ਦੇ ਵਿੱਚ ਇੱਕ ਨਵੀਂ ਖੋਜ ਹੋ ਸਕਦੀ ਹੈ। ਇਸ ਵਿਸ਼ੇ ਬਾਰੇ ਪ੍ਰੋਫੈਸਰ R.C. ਕਪੂਰ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। This is a space-based solar observatory, and Indian astronomers have worked quite a lot for several years, more than a to achieve this goal, and that day is today when this satellite will be launched into space, and it's eventually going to be placed at a point called Lagrange 1, that is L1, and this is a point which is about 1.5 million kilometers from this Earth's center in the direction of the Sun, on the Sun-Earth axis. This point is where the gravitational field of the Earth and the Sun are equalizing, in a sense that there's no force felt, and it's just equalized force. So let's hope in the next 4 months, when at the L1, as the satellite is placed, it's going to face the Sun all the time, 24/7, and all through the year. So Indian astronomers are going to benefit from it, because it's a high technology instrumentation that has gone in, and it's very up-to-date electronics. So we are also aiming at regions to observe from this point, regions very close to the Sun's surface, and the solar corona is the main sort of object of our interest. Sir, is there any difficulty or challenging situations today? I don't see at the moment, because PSLV rocket is a trusted workhorse of ISRO, and it's going to be first placed in the earthbound orbit.
then there will be several orbit raisings, after which it will be placed in a cruise orbit, and then eventually it has to land at L1, where ISRO is going to do quite a lot of maneuver in such a way that it enters that point and adopts a halo orbit and around that. ਛੱਤੀਸਗੜ੍ਹ ਦੇ ਵਿੱਚ ਚੋਣ ਪ੍ਰਚਾਰ ਲਈ ਰਾਹੁਲ ਗਾਂਧੀ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਹਮੇਸ਼ਾ ਦੀ ਤਰ੍ਹਾਂ ਨਰਿੰਦਰ ਮੋਦੀ ਨੂੰ ਖੂਬ ਘੇਰਿਆ। ਇਸ ਮੌਕੇ ਰਾਹੁਲ ਗਾਂਧੀ ਨੇ ਕਿਹਾ ਹੈ ਕਿ ਮੋਦੀ ਸਰਕਾਰ ਦੱਸੇ ਕਿ ਦੇਸ਼ ਦੇ ਵਿੱਚੋਂ ਕਿੰਨਾ ਪੈਸਾ ਬਾਹਰ ਗਿਆ ਅਤੇ ਅਡਾਨੀਆਂ ਨਾਲ ਉਹਨਾਂ ਦੀ ਇੰਨੀ ਸਾਂਝ ਕਿਉਂ ਹੈ। ਰਾਹੁਲ ਗਾਂਧੀ ਨੇ ਦਾਅਵਾ ਕੀਤਾ ਕਿ ਪ੍ਰਧਾਨ ਮੰਤਰੀ ਅਡਾਨੀਆਂ ਉੱਤੇ ਕਦੇ ਵੀ ਕਾਰਵਾਈ ਨਹੀਂ ਕਰ ਸਕਦੇ, ਕਿਉਂਕਿ ਅਜਿਹਾ ਕਰਨ ਦੇ ਨਾਲ ਅਡਾਨੀ ਨਹੀਂ ਸਗੋਂ ਖੁਦ ਮੋਦੀ ਫਸ ਜਾਣਗੇ। पूरा का पूरा एक व्यक्ति के हवाले किया जा रहा है, और मैं साफ कहना चाहता हूं कि चाहे वो कर्नाटक की सरकार हो, छत्तीसगढ़ की हो, राजस्थान की हो, हिमाचल की हो, और जो अभी आने वाली हैं तेलंगाना, मध्य प्रदेश, ये सारी की सारी सरकारें गरीबों की सरकारें होंगी, अदानी की सरकारें नहीं होंगी। और प्रधानमंत्री को साफ कहना चाहिए, देश को बताना चाहिए और छत्तीसगढ़ के युवाओं को बताना चाहिए कि वो अदानी जी पर इंक्वायरी क्यों नहीं करवा रहे हैं। ऐसी क्या बात है कि नरेंद्र मोदी जी अदानी जी पर इंक्वायरी नहीं करा सकते हैं? 2-3 सवाल हैं भाई और बहनों, युवाओं। ये जो हजारों करोड़ रुपए हिंदुस्तान से बाहर गया, ये पैसा किसका था? पहला सवाल, ये अदानी जी का पैसा नहीं था, ये किसी और का पैसा था। किसका पैसा था? ये पहला सवाल है। प्रधानमंत्री जी कोई इंक्वायरी नहीं करवाएंगे। मैं आपको साफ कह देता हूं, हिंदुस्तान का प्रधानमंत्री अदानी जी पे कोई इंक्वायरी करा ही नहीं सकता, क्योंकि अगर उसका इंक्वायरी का नतीजा निकल गया तो नुकसान अदानी जी को नहीं होगा, नुकसान किसी और को होगा। तो छत्तीसगढ़ में हमने क्या किया? छत्तीसगढ़ में किसानों को धान के लिए सही दाम दिया, और आज आप सारे प्रदेशों को देख लीजिए, लिस्ट निकालिए, सवाल पूछिए, धान के लिए सबसे ज्यादा पैसा कौन से स्टेट में मिलता है? जवाब मिलेगा छत्तीसगढ़, छत्तीसगढ़, छत्तीसगढ़। ਜਾਂਦੇ ਨੇ ਇੱਕ ਵਾਰ ਫਿਰ ਤੋਂ ਨਜ਼ਰ ਮਾਰ ਲੈਂਦੇ ਹਾਂ ਹੈਡਲਾਈਨਸ ਉੱਤੇ। ਪੋਪ ਫ੍ਰਾਂਸਿਸ ਨੇ ਮੰਗੋਲੀਅਨ ਰਾਸ਼ਟਰਪਤੀ ਦੇ ਨਾਲ ਕੀਤੀ ਮੁਲਾਕਾਤ, ਮੰਗੋਲੀਆ ਦੀ ਧਾਰਮਿਕ ਆਜ਼ਾਦੀ ਦੀ ਪਰੰਪਰਾ ਦੀ ਕੀਤੀ ਪ੍ਰਸ਼ੰਸਾ। ਚੀਨ ਅਤੇ ਹਾਂਗਕਾਂਗ ਦੇ ਵਿੱਚ 16 ਤੂਫਾਨ ਤੋਂ ਪਹਿਲਾਂ ਦਹਿਸ਼ਤ ਦੇ ਵਿੱਚ ਹਨ ਲੋਕ, ਕਈ ਫਲਾਈਟਸ ਕੀਤੀਆਂ ਰੱਦ, ਰੈੱਡ ਅਲਰਟ ਜਾਰੀ। ਸਿੰਗਾਪੁਰ ਦੇ ਵਿੱਚ ਭਾਰਤੀ ਮੂਲ ਦੇ ਥਰਮਨ ਨੇ ਜਿੱਤੀ ਰਾਸ਼ਟਰਪਤੀ ਚੋਣ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦਿੱਤੀ ਵਧਾਈ। ਸੋ ਫਿਲਹਾਲ ਦੇ ਲਈ ਵਰਲਡ ਨਿਊਜ਼ ਬੁਲਟਨ ਦੇ ਵਿੱਚ ਇੰਨਾ ਹੀ, ਤੇ ਹੁਣ ਮੈਨੂੰ ਇਜਾਜ਼ਤ ਦਿਓ। ਧੰਨਵਾਦ।